ਟੀਪੂ ਸੁਲਤਾਨ ਮੇਰੇ ਵਾਸਤੇ ਤਾਂ ਸਭ ਤੋਂ ਅੱਛੀ ਆਪਸ਼ਨ ਟੀਪੂ ਸੁਲਤਾਨ ਆ, ਅਤੇ ਦੂਸਰਾ ਮੈਂ ਲੇਟ ਜਿਹੜਾ ਲਾਇਆ ਸੀ ਲੇਟ ਉਹ ਸਭ ਤੋਂ ਅੱਛਾ ਇੱਦਾਂ ਨਿਕਲਿਆ ਵੀ 6 ਕਨਾਲ ਦੇ ਵਿੱਚੋਂ 28 ਮਾਹ ਨਿਕਲਿਆ ਸੀ ਤੁਹਾਡਾ, ਅਤੇ ਮਾਸ਼ਾਅੱਲਾ ਮੇਰੇ ਵਾਸਤੇ ਤਾਂ ਬਹੁਤ ਅੱਛੀ ਚੀਜ਼ ਸੀ ਉਹਦੇ ਦਾ। ਔਰ ਇਹ ਆਪ ਟੀਪੂ ਸੁਲਤਾਨ ਰਾਜਾ ਦੇਖ ਰਹੇ ਹੈ, ਅੰਦਰ ਜੋ ਫਲੀਆਂ ਹੈ ਇਹ ਬਹੁਤ ਜ਼ਿਆਦਾ ਨਜ਼ਦੀਕ ਨਜ਼ਦੀਕ ਹੈ, ਇਸਕਾ ਸ਼ਾਰਟ ਟਾਈਮ ਹੋਤਾ ਹੈ, ਕਪਾਸ ਕੋ ਟਾਈਮ ਜ਼ਿਆਦਾ ਮਿਲ ਜਾਤਾ ਹੈ, ਬਿਲਕੁਲ ਲਿਹਾਜ਼ ਦੋਨੋਂ ਫਸਲੋਂ ਕੇ ਲੀਏ ਇਹ ਇੰਤਹਾਈ ਫਰੂਟਫੁਲ। ਐਡਾ ਸੋਹਣਾ ਰਾਇਆ ਮੈਂ ਕਦੀ ਨਹੀਂ ਦੇਖਿਆ ਵੈਸੇ, ਆ ਵੇਖ ਗੁਲਾਬ ਜਾਮਨ ਵਰਗੇ ਦਾਣੇ ਆ, ਮਾਸ਼ਾਅੱਲਾ। ਫਲੀ ਜੋ ਹੈ ਉਹ ਬਿਲਕੁਲ ਸਾਥ ਸਾਥ ਲੱਗਤੀ ਹੈ, ਇੱਕ ਹੀ ਦਿਨ ਕੀ ਕਾਸ਼ਤ ਹੈ ਇਹ, ਆਪ ਦੇਖ ਲੈ ਇਹ ਝੁੱਕ ਗਿਆ ਬਿਲਕੁਲ, ਤਕਰੀਬਨ ਆਪ ਸਮਝ ਲੈ ਕਿ 95% ਇਸਕਾ, ਮੈਂ ਕਿ 98% ਸਮਝ ਲੈ ਕਿ ਨਾ ਇਸਕੀ ਫਲੀ ਮੁਕੰਮਲ ਹੋ ਗਈ ਹੈ। ਕਾਸ਼ਤ ਮੇਰੀ ਇਹ ਦੇਖੇ ਕਿ ਸੋਹਣੀ ਧਰਤੀ ਕੀ ਹੈ, ਨੋ ਡਾਊਟ ਬਹੁਤ ਜ਼ਬਰਦਸਤ ਸੀਡ ਹੈ ਫਲੀ, ਇਹ ਵੀ ਬਹੁਤ ਤੇਜ਼ੀ ਸੇ ਬਣਾ ਰਹਾ ਹੈ ਆਪਣੀ, ਇਹ ਦੇਖੇ ਲੇਕਿਨ ਇਹ ਅਭੀ ਇਸਕਾ 80% ਅਭੀ ਮੁਕੰਮਲ ਹੋਇਆ ਹੈ। ਯੇ ਵੀਡੀਓ ਟੀਪੂ ਸੁਲਤਾਨ ਰਾਜਾ ਸੇ ਮੁਤਲਕ ਹੈ। 4 ਸੇ 5 ਮੰਥ ਇਸਕੀ ਪੈਦਾਵਾਰੀ ਸਲਾਹੀਅਤ ਲੰਬੀ ਲੜੀਆਂ ਔਰ ਮੋਟਾ ਦਾਣਾ ਹੋਣੇ ਕੀ ਵਜ੍ਹਾ ਸੇ 36 ਮੰਥ ਤੱਕ ਫੀ ਏਕੜ ਹੈ। ਮੋਟਾ ਦਾਣਾ ਔਰ ਮੋਟੀ ਫਲੀ ਕੀ ਵਜ੍ਹਾ ਸੇ ਸਰਦੀ ਔਰ ਕੋਹਰੇ ਸੇ ਬਚਾ ਰਹਿਤਾ ਹੈ। ਅੱਛੇ ਸੇ ਅੱਛੇ ਰਾਏ ਏਕ ਜੈਸੇ ਵਕਤ ਮੇਂ ਕਾਸ਼ਤ ਕਰੇਂ, ਟੀਪੂ ਸੁਲਤਾਨ ਰਾਜਾ 10 ਮੰਥ ਫੀ ਏਕੜ ਜ਼ਿਆਦਾ ਪੈਦਾਵਾਰ ਦੇਗਾ। ਇਸਕਾ ਵਕਤ ਕਾਸ਼ 15 ਸਤੰਬਰ ਸੇ 30 ਅਕਤੂਬਰ ਤੱਕ ਹੈ। ਲੰਬੀ ਮੋਟੀ ਔਰ ਵਜ਼ਨਦਾਰ ਫਲੀ ਕੀ ਵਜ੍ਹਾ ਸੇ ਇਸਕੀ ਪੈਦਾਵਾਰੀ ਸਲਾਹੀਅਤ ਬਹੁਤ ਜ਼ਿਆਦਾ ਹੈ। ਕਾਫੀ ਪੌਦਾ ਬਣਾਤਾ ਹੈ, ਖੁੱਲ੍ਹਾ ਡੁੱਲਾ ਹੈ, ਮੋਟੇ ਮੋਟੇ ਦਾਣੇ ਮਾਸ਼ਾਅੱਲਾ। ਅਗਰ ਹਮ ਵਕਤ ਕਾਸ਼ ਕੀ ਬਾਤ ਕਰੇਂ ਤੋ 22 ਡਿਗਰੀ ਸੇ 26 ਡਿਗਰੀ ਤੱਕ ਹੋ ਜਾਏ ਤੋ ਕਾਸ਼ ਕਰ ਸਕਤੇ ਹੈ। ਤਰੀਕੇ ਕਾਸ਼ਤ ਮੇਂ ਬਹੁਤ ਸਾਰੇ ਤਰੀਕੇ ਹੈ, ਵੀਡੀਓ ਕੇ ਅੰਦਰ ਆਪਕੋ ਦਿਖਾਏ ਗਏ ਹੈ। ਰੌਨੀ ਕਰਕੇ ਵੱਤਰ ਪੇ ਰੌਨੀ ਪੇ ਵੀ 2-3 ਤਰੀਕੇ ਹੈ, ਡਰਿਲ ਕੇ ਜ਼ਰੀਏ ਸੇ ਛੱਟੀ ਕੇ ਜ਼ਰੀਏ ਸੇ ਗੱਪ ਸ਼ਪ ਆਪ ਕਰ ਸਕਤੇ ਹੈ। ਸੁੱਕੀ ਕੇਲੀਆਂ ਨਿਕਾਲ ਕੇ ਆਪ ਉਸਕੋ ਕਾਸ਼ ਕਰ ਸਕਤੇ ਹੈ। ਖਾਦ ਪਲਾਂਟ ਜ਼ਿਆਦਾ ਕੋਈ ਇਤਨਾ ਕੋ ਖਾਸ ਨਹੀਂ ਹੈ ਇਸਕਾ, ਆਪ ਨੀਚੇ ਇੱਕ DAP ਕੀ ਬੋਰੀ ਡਾਲ ਦੇ ਔਰ ਉੱਪਰ ਇੱਕ ਬੋਰੀ ਗਵਾਰਾ ਕੀ ਡਾਲ ਲੇ। ਤੋ ਇਹ ਪੂਰੇ ਪੰਜਾਬ ਮੇਂ ਇਸਕੀ ਧੂਮ ਹੈ ਜੀ। ਮੇਰੇ ਕਿਸਾਨ ਭਾਈਓ ਜੀ, ਮੇਰਾ ਨਾਮ ਮੁਹੰਮਦ ਸ਼ਫੀਕ ਹੈ, ਮੇਰਾ ਤਾਲਕ ਚਿਸ਼ਤੀਆਂ, ਅਤੇ ਮੈਂ ਪਿਛਲੀ ਦਫਾ ਸੀਡ ਲਾਇਆ ਸੀਗਾ ਟੀਪੂ ਸੁਲਤਾਨ, ਅਤੇ ਸੀਡ ਸੋਰਸ ਸੀ ਭਾਈ ਸਜਾਦ ਅਕਬਰ ਸਾਹਿਬ, ਅਤੇ ਉਹ ਬਹੁਤ ਸਾਰੇ ਦੋਸਤਾਂ ਨੂੰ ਮੈਂ ਦਿੱਤਾ ਸੀਗਾ, ਔਰ ਮਾਸ਼ਾਅੱਲਾ ਸਭ ਦਾ ਅੱਛਾ ਨਿਕਲਿਆ, ਮੌਸਮ ਨੂੰ ਬਰਦਾਸ਼ਤ ਕੀਤਾ, ਜਲਦੀ ਅਰਲੀ ਮਚੋਰ ਆ, ਮੋਟੀ ਫਲੀ ਆ, ਅਤੇ ਉਸਦੇ ਵਿੱਚ ਮੇਰਾ ਲੇਟ ਲੱਗਾ ਸੀਗਾ ਉਹ ਇਸ ਤੋਂ ਵੀ ਅੱਛਾ ਨਿਕਲਿਆ ਸੀ ਮਾਸ਼ਾਅੱਲਾ। ਇਸ 2 ਸਾਲ ਤੋਂ ਅਸੀਂ ਲਗਾ ਰਹੇ ਹਾਂ ਅਤੇ ਲੈ ਕੇ ਭਾਈ ਸਜਾਦ ਅਕਬਰ ਕੋਲ ਲੈ ਰਹੇ ਹਾਂ BA ਦਾ, ਅਤੇ ਮਾਸ਼ਾਅੱਲਾ ਦੂਜੇ ਸੀਡ ਦੀ ਨਿਸਬਤ ਇਹ ਬਹੁਤ ਹੀ ਅੱਛਾ ਸੀਡ ਆ, ਅਤੇ ਮੇਰੇ ਦੋਸਤਾਂ ਨੂੰ ਮੈਂ ਮਸ਼ਵਰਾ ਵੀ ਦੇ ਦਾਂਗਾ ਵੀ ਚੀਜ਼ ਉਹ ਲਾਉਣੀ ਚਾਹੀਦੀ ਜਿਹੜੀ ਚੀਜ਼ ਕਿਸਾਨ ਦੇ ਫਾਇਦੇ 'ਚ ਹੋਵੇ, ਅਤੇ ਟੀਪੂ ਸੁਲਤਾਨ ਮੇਰੇ ਵਾਸਤੇ ਤਾਂ ਸਭ ਤੋਂ ਅੱਛੀ ਆਪਸ਼ਨ ਟੀਪੂ ਸੁਲਤਾਨ ਆ। ਅਤੇ ਦੂਸਰਾ ਮੈਂ ਲੇਟ ਜਿਹੜਾ ਲਾਇਆ ਸੀ ਲੇਟ ਉਹ ਸਭ ਤੋਂ ਅੱਛਾ ਇੱਦਾਂ ਨਿਕਲਿਆ ਵੀ 6 ਕਨਾਲ ਦੇ ਵਿੱਚੋਂ 28 ਮਾਹ ਨਿਕਲਿਆ ਸੀ ਤੁਹਾਡਾ, ਅਤੇ ਮਾਸ਼ਾਅੱਲਾ ਮੇਰੇ ਵਾਸਤੇ ਤਾਂ ਬਹੁਤ ਅੱਛੀ ਚੀਜ਼ ਸੀ, ਉਹਦੇ ਮੈਂ ਬਹੁਤ ਹੀ ਅੱਛਾ ਇਸ ਤੋਂ ਫਾਇਦਾ ਲਿਆ, ਅਤੇ ਮੈਂ ਵੀ ਦੋਸਤਾਂ ਨੂੰ ਵੀ ਇਹ ਗੱਲ ਕਹਾਂਗਾ ਵੀ ਤੁਸੀਂ ਇਹ ਟੀਪੂ ਸੁਲਤਾਨ ਨੂੰ ਕਾਸ਼ਤ ਕਰੋ ਦੂਜਿਆਂ ਦੀ ਨਿਸਬਤ, ਅਤੇ ਮਾਸ਼ਾਅੱਲਾ ਬਹੁਤ ਹੀ ਅੱਛਾ ਹੈ ਸੀਡ। ਬਿਸਮਿਲ੍ਲਾਹ ਰਹਿਮਾਨ ਰਹੀਮ। ਆਜ 15 ਜਨਵਰੀ 2023 ਹੈ ਔਰ ਇਹ ਆਪ ਟੀਪੂ ਸੁਲਤਾਨ ਰਾਜਾ ਦੇਖ ਰਹੇ ਹੈ। ਦੇਖੇ ਮਾਸ਼ਾਅੱਲਾ ਕੇ ਅੰਦਰ ਜੋ ਫਲੀਆਂ ਹੈ ਇਹ ਬਹੁਤ ਜ਼ਿਆਦਾ ਨਜ਼ਦੀਕ ਨਜ਼ਦੀਕ ਹੈ, ਇਸਮੇਂ ਥੋੜ੍ਹੇ ਫਾਸਲੇ ਪੇ ਇਹ ਲੰਬੀ ਹੈ ਲੇਕਿਨ ਫਲੀ ਇਸਮੇਂ ਤਕਰੀਬਨ ਉਤਨੀ ਹੈ। ਹਮਨੇ ਇਨਕੋ ਅਲਹਿਦਾ ਅਲਹਿਦਾ ਕਰ ਦੀਆ ਅਗਲੇ ਸਾਲ ਕੇ ਲੀਏ, ਇਸਕੀ ਸਿਲੈਕਸ਼ਨ ਕਰ ਦੀ ਹੈ, ਇਸਕੋ ਅਲਹਿਦਾ ਹਮਨੇ ਕਾਸ਼ਤ ਕਰ ਦੀਆ, ਇਸਕੋ ਇਹ ਦੋਨੋਂ ਹੀ ਆਊਟ ਕਲਾਸ ਕੀ, ਇਸਕਾ ਸ਼ਾਰਟ ਟਾਈਮ ਹੋਤਾ ਹੈ, ਕਪਾਸ ਕੋ ਟਾਈਮ ਜ਼ਿਆਦਾ ਮਿਲ ਜਾਤਾ ਹੈ, ਬਿਲਕੁਲ ਲਿਹਾਜ਼ ਦੋਨੋਂ ਫਸਲੋਂ ਕੇ ਲੀਏ ਇਹ ਇੰਤਹਾਈ ਫਰੂਟਫੁਲ ਤਾਂ ਬੜੀ। ਇਸਮੇਂ ਜੋ ਇਹਨੇ ਮਿਹਨਤ ਕੀ ਹੈ, ਹਰ ਕੋਈ ਫਾਰਮਰ ਆਪਣੇ ਸੀਡ ਕੇ ਲੀਏ ਇਸੇ ਮਿਹਨਤ ਕਰੇ, ਸਿਲੈਕਸ਼ਨ ਕਰਕੇ ਮਕਸਦ ਕਿ ਇਸਕੀ ਇਹ ਅਲੱਗ ਵਰਾਇਟੀ ਕੀ ਹੈ। ਕੋਰਾ ਬਹੁਤ ਪਿਆ ਵਾ ਅਤੇ ਰਾਏ ਜਿਹੜੇ ਆ ਨਾ 12 ਮਾਣ 14 ਮਾਣ ਨਿਕਲੇ ਲੋਕਾਂ ਦੇ। ਆਪਣਾ ਟੀਪੂ ਸੁਲਤਾਨ ਰਾਇਆ ਮਾਸ਼ਾਅੱਲਾ ਦੇਖ ਕੋਈ ਪਿਚਕਿਆ ਨਹੀਂ, ਮੋਟਾ ਦਾਣਾ ਕਾਲਾ ਸ਼ਿਆ, ਅਤੇ ਗ੍ਰੇਡ ਕਰਦੇ ਪਏ ਅੱਗੇ ਕੋਈ ਸ਼ੈ ਨਹੀਂ ਜਾਂਦੀ ਪਈ, ਮਾੜਾ ਮੋਟਾ ਪਿਚਕਿਆ ਜਿਹਾ। ਐਡਾ ਸੋਹਣਾ ਰਾਇਆ ਮੈਂ ਕਦੀ ਨਹੀਂ ਦੇਖਿਆ ਵੈਸੇ, ਆ ਵੇਖ ਗੁਲਾਬ ਜਾਮਨ ਵਰਗੇ ਦਾਣੇ ਆ, ਮਾਸ਼ਾਅੱਲਾ।
फली जो है वो बिल्कुल साथ साथ लगती है। एक ही दिन की काश्त है ये, अब आप देख लें ये झुक गया बिल्कुल, तकरीबन आप समझ लें कि 95% इसका, बल्कि 98% समझ लें कि ना इसकी फली मुकम्मल हो गई है। ये देखें आप, ये देखिए 8 अक्टूबर की एक काश्त थी और मैंने देखा है इसको, इसके माशाल्लाह जो डोडी होती है, फली जो होती है उसमें 13 से 14 दाने हैं, जो त्यार अब अल्लाह करे आगे कोरे से बच जाए ये। बाकी ये झुक गया है माशाल्लाह, तैयार हो गई है यूं समझ लें, लेकिन उसी तरीक की काश्त मेरी, ये देखें ये सोनी धरती की है, नो डाउट बहुत ज़बरदस्त सीड है, फली ये भी बहुत तेज़ी से बना रहा है अपनी, ये देखें, लेकिन ये अभी इसका 80% अभी मुकम्मल हुआ है जी, इसकी औसत भी बहुत ज़्यादा अच्छी है। ये जी पूरा फील्ड आप देख लें, तो माशाल्लाह झुक गया जी सारा, देखते हैं आगे चलकर इसको ये क्या करती है और क्या नहीं करती। राय की जनाब ये एक टीपू सुल्तान राय की एक सिलेक्शन है, ये टीपू सुल्तान का सिलेक्शन वो है जो जिससे ना फली जो है वो बिल्कुल साथ साथ लगती है। एक ही दिन की काश्त है ये, अब आप देख लें ये झुक गया बिल्कुल, तकरीबन आप समझ लें कि 95% इसका, बल्कि 98% समझ लें कि ना इसकी फली मुकम्मल हो गई है। ये देखें आप, ये देखिए 8 अक्टूबर की एक काश्त थी और मैंने देखा है इसको, इसके माशाल्लाह जो डोडी होती है, फली जो होती है उसमें 13 से 14 दाने हैं, जो त्यार अब अल्लाह करे आगे कोरे से बच जाए ये। बाकी ये झुक गया है माशाल्लाह, तैयार हो गई है यूं समझ लें, लेकिन उसी तरीक की काश्त मेरी, ये देखें ये सोनी धरती की है, नो डाउट बहुत ज़बरदस्त सीड है, फली ये भी बहुत तेज़ी से बना रहा है अपनी, ये देखें, लेकिन ये अभी इसका 80% अभी मुकम्मल हुआ है। और जारी बात है अभी इसकी फली में दाना जो वो बन रहा है, जबकि इसका दाना जो मुकम्मल हो चुका है टीपू सुल्तान का, तो मेरे हिसाब से कम अज कम 15 से 20 दिन पहले ये तैयार हो जाएगी टीपू सुल्तान की जो वैरायटी है। समझे ये वो, हमने अगर कपास लगानी होगी तो 15 से 20 दिन पहले लगा लेंगे। अब सुनने में ये आया है कि जी इसकी औसत भी बहुत ज़्यादा अच्छी है, तो इंशाल्लाह ताला देखते हैं इसको कि इसकी औसत जो है वो क्या करती है। ये जी पूरा फील्ड आप देख लें, तो माशाल्लाह झुक गया जी सारा, देखते हैं आगे चलकर इसको ये क्या करती है और क्या नहीं करती है।